ਨਾਲ ਕਹਿਣਾ ਪੈ ਰਿਹਾ ਹੈ ਕਿ ਆਪਣੀ ਚਿੜੀ ਸੀਗੀ ਵਿਚਾਰੀ, ਬੱਚਾ ਹੀ ਸੀ ਅਜੇ, ਪਤਾ ਨਹੀਂ ਇਹਨੂੰ ਕੀ ਗੱਲ ਹੋਈ ਵਿਚਾਰੀ ਨੂੰ, ਤੇ ਦੁਨੀਆ ਤੋਂ ਚਲੀ ਗਈ। ਤੇ ਪਾਲ ਕੇ ਦੱਬਣੇ ਬਹੁਤ ਔਖੇ ਆ ਇਹ, ਜਦੋਂ ਸ਼ੌਂਕ ਦੇ ਨਾਲ ਪਾਲੀ ਹੋਣ ਨਾ ਤੇ ਬਹੁਤ ਔਖੇ ਦੱਬਣੇ ਆ। ਤੇ ਅੱਜ ਬਹੁਤ ਮਨ ਦੁਖੀ ਆ, ਬਹੁਤ ਜ਼ਿਆਦਾ। ਦੇਖੋ ਕਿੱਥੇ ਇਹਨੇ ਉਡਾਰੀਆਂ ਭਰਨੀਆਂ ਸੀਗੀਆਂ, ਨਾ ਹੀ ਇਹਦੇ ਕੋਈ ਸੱਟ ਆ, ਕੁਛ ਨਹੀਂ ਗਾ। ਪਤਾ ਨਹੀਂ ਤਾਂ ਵੀ ਇਹ ਕੋਈ ਸਪਰੇਅ ਵਾਲੀ ਸੁੰਡੀ ਖਾ ਗਈ। ਤੇ ਸੋ ਆਪਾਂ ਸਤਿਕਾਰ ਸਹਿਤ ਇਹਨੂੰ ਦਬਾਵਾਂਗੇ ਤੇ ਵਾਹਿਗੁਰੂ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ।